ਕਪੂਰਥਲਾ ਤੋਂ ਸ਼ੁਭਮ ਨਾਮ ਦੇ ਕ੍ਰਿਮੀਨਲ ਨੂੰ ਰੋਡਵੇਜ਼ ਦੀ ਬੱਸ ਦੇ ਜ਼ਰੀਏ ਪੁਲਿਸ ਕਰਮੀ ਅੰਮ੍ਰਿਤਸਰ ਤੋਂ ਲਿਜਾ ਰਹੇ ਸਨ। ਜਦ ਉਹ ਪਿੰਡ ਰਈਆ ਦੀ ਨਹਿਰ ਦੇ ਕੋਲੇ ਪਹੁੰਚੇ ਤਾਂ ਇਕਦਮ ਪੁਲਿਸ ਦੇ ਉੱਤੇ ਅਪਰਾਧੀਆਂ ਨੇ ਹਮਲਾ ਕਰ ਦਿੱਤਾ ਅਤੇ ਪਿਸਟਲ ਦੀ ਨੋਕ ਦੇ ਉੱਤੇ ਆਪਣੇ ਸਾਥੀ ਨੂੰ ਛੁਡਾ ਕੇ ਆਪਣੇ ਨਾਲ ਲੈ ਗਏ। ਕਾਂਸਟੇਬਲ ਕੁਲਜੀਤ ਸਿੰਘ ਜਦੋਂ ਗੋਲੀ ਚਲਾਉਣ ਲੱਗੇ ਤਾਂ ਉਹਨਾਂ ਦੀ ਗਨ ਲੌਕ ਹੋ ਗਈ। ਫਿਰ ਬੱਸ ਤੋਂ ਉਤਰਦੇ ਸਾਰ ਪੁਲਿਸ ਅਤੇ ਅਪਰਾਧੀਆਂ ਦੇ ਵਿਚਕਾਰ ਮੁਕਾਬਲਾ ਹੋ ਗਿਆ, ਜਿਸ ਦੇ ਵਿੱਚ ਗੱਜਣ ਸਿੰਘ, ਕੁਲਜੀਤ ਸਿੰਘ, ਪੁਲਿਸ ਕਰਮੀ ASI ਸੁਖਵਿੰਦਰ ਸਿੰਘ ਨੂੰ ਜ਼ਖਮੀ ਕਰਨ ਦੀ ਨੀਅਤ ਦੇ ਨਾਲ ਅਪਰਾਧੀਆਂ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਵਿੱਚ ASI ਸੁਖਵਿੰਦਰ ਸਿੰਘ ਨੂੰ ਗੋਲੀ ਲੱਗੀ ਹੈ ਅਤੇ ਉਹ ਜ਼ਮੀਨ ਤੇ ਡਿੱਗ ਪਿਆ। ਫਿਲਹਾਲ ਜ਼ਖਮੀ ਪੁਲਿਸ ਕਰਮੀ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ, ਜਿੱਥੇ SSP ਪਰਮਪਾਲ ਸਿੰਘ ਨੇ ਜ਼ਖਮੀ ਵਿਅਕਤੀ ਦਾ ਹਾਲ ਚਾਲ ਪੁੱਛਣ ਦੇ ਲਈ ਹਸਪਤਾਲ ਦਾ ਦੌਰਾ ਕੀਤਾ। ਤੁਹਾਨੂੰ ਦੱਸ ਦਈਏ ਕਿ ਜ਼ਖਮੀ ਪੁਲਿਸ ਕਰਮੀ ਦੀ ਹਾਲਤ ਗੰਭੀਰ ਦੇਖਦੇ ਹੋਏ ਉਸ ਨੂੰ ਜਲੰਧਰ ਭੇਜ ਦਿੱਤਾ ਗਿਆ। ਅੱਜ ਕਪੂਰਥਲਾ ਜੇਲ੍ਹ ਤੋਂ ਜਲੰਧਰ ਸਿਟੀ ਦੀ ਇੱਕ ASI ਇੱਕ ਹੈੱਡ ਕਾਂਸਟੇਬਲ ਸ਼ੁਭਮ ਨਾਮ ਦੇ ਦੋਸ਼ੀ ਨੂੰ ਤਰੀਕ ਪੇਸ਼ੀ 'ਤੇ ਅਦਾਲਤ 'ਚ ਲੈ ਕੇ ਜਾ ਰਹੇ ਸੀ 22 ਰੋਡਵੇਜ਼ ਦੀ ਬੱਸ। ਜਦੋਂ ਬੱਸ ਰਈਆ ਪਹੁੰਚੀ ਹੈ ਉੱਥੋਂ ਸਵਾਰੀਆਂ ਚੜੀਆਂ, ਉਹਨਾਂ ਸਵਾਰੀਆਂ ਦੇ ਵਿੱਚ ਹੀ 5-4 ਜਿਹੜੇ ਮੁੰਡੇ ਛੇ ਚੜ ਗਏ ਨੇ, ਜਿਨ੍ਹਾਂ ਨੇ ਆਪਣੇ ਪਿਸਟਲ ਜਿਹੜੇ ਆ ਪੁਲਿਸ ਫੋਰਸ ਉੱਤੇ ਤਨਾਤ ਕਰ ਲਏ, ਜਿੱਥੇ ਥੋੜ੍ਹੇ ਜਿਹਾ ਆਪੋ 'ਚ ਇਹਨਾਂ ਦੀ ਖਿੱਚਤੂ ਹੋਈ ਆ, ਕਿਉਂਕਿ ਬੱਸ 'ਚ ਸਵਾਰੀਆਂ ਕਰਕੇ ਕੋਈ ਨੁਕਸਾਨ ਨਾ ਹੋ ਜਾਵੇ, ਫਿਰ ਥੱਲੇ ਉੱਤਰ ਥੱਲੇ ਆ ਗਏ ਬੱਸ ਤੋਂ ਜ਼ਮੀਨ 'ਤੇ ਆ ਕੇ ਉਹਦੇ ਨਾਲ ਆਪੋ 'ਚ ਜਾਂਦਾ ਉਹ ਦੋਸ਼ੀ ਨੂੰ ਛੁਡਾਉਂਦੇ ਸੀ, ਹੈੱਡ ਕਾਂਸਟੇਬਲ ਛੱਡਦਾ ਨਹੀਂ ਸੀ। ਫਿਰ ਉਹਨਾਂ ਨੇ ASI ਦੇ ਉੱਤੇ ਗੋਲੀ ਚਲਾ ਦਿੱਤੀ, ASI ਜ਼ਖਮੀ ਹੋ ਗਿਆ ਅਤੇ ਉਹ ਦੋਸ਼ੀ ਨੂੰ ਛੁਡਵਾ ਕੇ ਜਿਹੜੇ ਆ ਕਾਰਾਂ 'ਚ ਸਵਾਰ ਹੋ ਕੇ ਅੰਮ੍ਰਿਤਸਰ ਸਾਈਡ ਨੂੰ ਚਲੇ ਗਏ, ਜਿਹਦੇ ਸੰਬੰਧ ਦੇ ਵਿੱਚ ਹੈੱਡ ਕਾਂਸਟੇਬਲ ASI ਨੂੰ ਐਡਮਿਟ ਕਰਾਇਆ ਗਿਆ, ਜਿਹਨੂੰ ਬਾਬਾ ਬਕਾਲਾ ਤੋਂ ਟ੍ਰੀਟਮੈਂਟ ਦੇ ਕੇ ਜਲੰਧਰ ਡਾਕਟਰਾਂ ਰੈਫਰ ਕਰ ਦਿੱਤਾ, ਜਿਹਦਾ ਉੱਥੇ ਟ੍ਰੀਟਮੈਂਟ ਚੱਲ ਰਿਹਾ। ਹੈੱਡ ਕਾਂਸਟੇਬਲ ਸੱਜਣ ਸਿੰਘ ਦੇ ਬਿਆਨ ਦੇ ਉੱਤੇ ਦੋਸ਼ੀਆਂ ਦੇ ਖਿਲਾਫ਼ ਮੁਕੱਦਮਾ ਨੰਬਰ 181 ਥਾਣਾ ਬਿਆਸ ਅੰਡਰ ਸੈਕਸ਼ਨ 307 224 225 353 186 25-59 ਆਰਮਸ ਐਕਟ ਪਰਚਾ ਮੁਕੱਦਮਾ ਦਰਜ ਕਰ ਦਿੱਤਾ ਗਿਆ, ਜਿਸ ਦੀ ਇਨਵੈਸਟੀਗੇਸ਼ਨ ਵਿੱਚ ਇਹ ਗੱਲ ਸਾਹਮਣੇ ਆਈ ਆ ਕਿ ਜਿਹੜਾ ਸਾਹਿਲ ਨਾਂ ਦਾ ਜਿਹੜਾ ਹੰਸਾਂ ਵਾਲੇ ਤੋਂ ਦੋਸ਼ੀ ਆ ਅਤੇ ਉਹਦੇ ਜਿਹੜੇ ਸਾਥੀ ਨੇ ਉਹਨਾਂ ਨੇ ਮਿਲ ਕੇ ਸਾਰਿਆਂ ਨੇ ਇਹਨੂੰ ਜਿਹੜੇ ਵਾਰਦਾਤ ਨੂੰ ਅੰਜਾਮ ਦਿੱਤਾ, ਜਿਹਦੇ ਸੰਬੰਧ ਵਿੱਚ ਵੱਖ ਵੱਖ ਟੀਮਾਂ ਬਣਾ ਦਿੱਤੀਆਂ ਗਈਆਂ ਔਰ ਦੋਸ਼ੀਆਂ ਨੂੰ ਜਿਹੜਾ ਵਾ ਗ੍ਰਿਫਤਾਰ ਕਰਨ ਲਈ ਜਿਹੜੇ ਆ ਟੀਮਾਂ ਨੂੰ ਭੇਜ ਦਿੱਤਾ ਗਿਆ ਔਰ ਕੋਸ਼ਿਸ਼ ਕਰਦੇ ਹਾਂ ਕਿ ਜਲਦੀ ਇਹਨੂੰ ਅਰੈਸਟ ਕਰ ਲਿਆ ਜਾਏ। ਏਡਾ ਵਜੋਂ ਨੋਮੀਨੇਟ ਗੈਂਗਸਟਰ ਨਹੀਂ ਸੀ, ਹੈੱਡ ਕਾਂਸਟੇਬਲ ਬਲਜਿੰਦਰ ਸਿੰਘ ਤਨਾਤ ਆ, ਮੁਲਾਜ਼ਮ ਹੈ, ਉਹਦਾ ਬੇਟਾ ਵਾ, ਆਮ ਲੜਾਈ ਦਾ ਕੇਸ ਆ 307 ਇੱਦਾਂ ਦੇ ਝਗੜੇ ਜਿਹੜੇ ਬੰਦੇ ਮੁੰਡੇ ਗੈਂਗਸਟਰ ਨਹੀਂ, ਔਰ ਮੁੰਡੇ ਖੁੰਡੇ ਦਾ ਗਰੁੱਪ ਗੈਂਗਸਟਰ ਨਹੀਂ, ਕੋਈ ਲਿਸਟਡ ਗੈਂਗਸਟਰ ਨਹੀਂ ਹੈਗਾ, ਨਾ ਕੋਈ ਲਿਸਟਡ ਇਹਦਾ ਹੈ ਹੀ ਆ ਕਿ ਲਿਸਟ 'ਚ ਨਾ ਹੀ ਸੀ, ਇਸ ਕਰਕੇ ਇਹਦਾ ਕੋਈ ਲਿਸਟਡ ਗੈਂਗਸਟਰ ਨਹੀਂ ਹੈਗਾ। ਲੇਕਿਨ ਇਹ ਆ ਕਿ ਹੁਣ ਤਾਂ ਇਹਨੂੰ ਜਿਹੜੇ ਛੁਡਵਾਉਣ ਵਾਲੇ ਬੰਦੇ ਆ ਉਹਦੇ ਨਾਲ ਦੇ ਗੈਂਗਸਟਰ ਨੇ ਸਾਰੇ ਜਿਹੜੇ ਹੈਗੇ। ਹਾਂਜੀ ਸਾਹਿਲ ਹੈ ਜੀ ਹੰਸਾਂ ਵਾਲੇ ਤੋਂ ਜਿਹਦੀ ਪਹਿਚਾਣ ਹੈ, ਬਾਕੀ ਵਿੱਚੋਂ ਕਾਫੀ ਜਣੇ ਜਿਹਨਾਂ ਛੁਡਾਇਆ ਜਿਹਨਾਂ ਦੀ ਪਹਿਚਾਣ ਆ, ਟੀਮਾਂ ਬਣਾ ਦਿੰਦੀਆਂ ਰੇਡ ਕਰਨ ਵਾਸਤੇ, ਔਰ ਵੇਖੋ ਸ਼ਾਇਦ ਜਲਦੀ ਕਾਮਯਾਬੀ ਹਾਸਲ ਹੋ ਜਾਵੇ। ਕਿਰਪਾਲ ਸਿੰਘ, ਹਾਂਜੀ ਅਸੀਂ ਦਰਅਸਲ ਇੱਥੇ ਨਹੀਂ ਹੈ, ਸਾਨੂੰ ਪਤਾ ਲੱਗਾ ਵੀ ਇੱਥੇ ਥੋੜ੍ਹਾ ਜਿਹਾ ਗੋਲੀ ਕਾਂਡ ਹੋਇਆ ਜੀ। ਹਾਂਜੀ
ਇੱਥੇ ਇਹ ਸਰਦਾਰ ਇੱਥੇ ਹੀ, ਇਹ ਵੀ ਭਾਜੀ ਇੱਥੇ ਹੀ। ਹਾਂਜੀ ਆਪਣੇ ਬਾਬਾ ਜੀ ਕੀ ਗੱਲਬਾਤ? ਹਾਂਜੀ ਵੀ ਅਸੀਂ ਆਪਣੇ ਟੈਂਪੂ ਦੇ ਵਿੱਚ ਬੈਠੇ ਹਾਂ। ਅੱਛਾ ਜੀ। ਅਤੇ ਜਦੋਂ ਗੋਲੀਆਂ ਦੀ ਆਵਾਜ਼ ਆਈ ਨਾ ਖੜਾਕ ਦੀ, ਫਿਰ ਅਸੀਂ ਪਿੱਛੇ ਵੇਖਿਆ, ਸਾਡਾ ਮੂੰਹ ਪਤਾ ਨੂੰ, ਸਾਡਾ ਟੈਂਪੂ ਜਲਪੁਰ ਨੂੰ ਚੱਲਦਾ, ਉੱਥੇ ਵਿੱਚ ਬੈਠੇ ਹਾਂ ਟੈਂਪੂ ਦੇ। ਅਤੇ ਜਦੋਂ ਗੋਲੀਆਂ ਚੱਲੀਆਂ ਉਦੋਂ ਥਾਣੇਦਾਰ ਨੇ ਵੀ ਗੋਲੀ ਚਲਾਈ ਆ, ਅਤੇ ਉਦੋਂ ਤਿੰਨ ਚਾਰ ਮੁੰਡੇ ਸੀ, ਉਹਨਾਂ ਨੇ ਗੋਲੀਆਂ ਚਲਾਈਆਂ ਉੱਧਰ, ਅਤੇ ਥਾਣੇਦਾਰ ਦੀ ਲੱਤ 'ਤੇ ਗੋਲੀ ਵੱਜ ਗਈ, ਅਤੇ ਉਹ ਇੱਥੇ ਡਿੱਗ ਪਿਆ ਟੈਂਪੂ ਦੇ ਮਗਰ, ਉਹਨੂੰ ਫਿਰ ਟੈਂਪੂ 'ਚ ਪਾ ਕੇ ਉੱਥੇ ਚੌਂਕੀ ਪਹੁੰਚਾ ਤਾ। ਹਾਂਜੀ ਕਿੰਨਾ ਜੀ ਮੁੰਡਿਆਂ ਨੇ ਫਾਇਰ ਕੀਤੇ, ਤਦੇ ਗੋਲੀ ਲੱਗੀ ਥਾਣੇਦਾਰ 'ਤੇ, ਕਾਰ 'ਤੇ, ਕਾਰ 'ਤੇ, ਕਾਰਾਂ 'ਤੇ ਆਪਸ ਵਿੱਚ ਮੁਕਾਬਲਾ ਆਇਆ। ਦੋ ਚਾਰ ਮਿੰਟ ਹੀ ਕੇ ਮਿੰਟ, ਦੋ ਚੌ ਮਿੰਟ ਬਸ, ਉਸ ਵੇਲੇ ਉਹ ਭਜਾ ਕੇ ਲੈ ਕੇ ਗੋਲੀਆਂ ਮਾਰ ਕੇ। ਹਾਂਜੀ ਬਸ ਤੋਂ ਥੱਲੇ ਉਤਰ ਕੇ, ਬਸ ਥੱਲੇ ਉਤਰ, ਇਹਨਾਂ ਦੀਆਂ ਕਾਰਾਂ ਉਹ ਪਰੇ ਖਲੋਤੀਆਂ ਸੀ ਟੈਂਪੂ ਲੱਗ, ਤਕਰੀਬਨ 12:30 ਦਾ ਟਾਈਮ ਹੋਣਾ, ਦੋ ਗੱਡੀਆਂ ਚਿੱਟੀਆਂ, ਚਿੱਟੇ ਰੰਗ ਦੀਆਂ ਦੋ ਗੱਡੀਆਂ, ਨਹੀਂ ਹੋਰ ਕਿਸੇ ਦਾ ਨੁਕਸਾਨ ਨਹੀਂ ਹੋਇਆ, ਬਸ ਉਹ ਥਾਣੇਦਾਰ ਦੀ ਲੱਗੀ ਗੋਲੀ। ਇੱਧਰੋਂ ਆਏ ਦੂਜੇ ਆਪਣੇ, ਇੱਧਰੋਂ ਆਏ ਉਹ ਜਿਹੜਾ ਮੁਲਜ਼ਮ ਲੈ ਕੇ ਨਾ ਸਾਹਿਬ ਹੋਣੀ, ਅਤੇ ਉਹਨਾਂ ਕੋਲ ਮੁਲਜ਼ਮ ਖੋਹ ਗਏ, ਗੋਲੀ ਚਲਾ ਕੇ ਮੁਲਜ਼ਮ ਲੈ ਕੇ ਚਲੇ ਗਏ, ਥਾਣੇਦਾਰ ਦੀ ਇੱਥੇ ਲੱਤ 'ਚ ਗੋਲੀ ਵੱਜੀ ਆ ਜੀ। ਹਾਂਜੀ ਹਾਂਜੀ ਸਰਕਾਰ ਨੂੰ ਕੀ ਕਰਨਾ ਚਾਹੀਦਾ ਇਹਦੇ ਬਾਰੇ? ਸਰਕਾਰ ਨੂੰ ਜੋ ਕੋਈ ਮਰਜ਼ੀ ਕਰੋ। ਜੰਡਿਆਲਾ ਤੋਂ ਕਮਲਜੀਤ ਸਿੰਘ ਦੀ ਰਿਪੋਰਟ, ਜਗਤ ਸੇਵਕ ਵੈਬ ਟੀਵੀ।